ये है नवीं Lamborghini Revuelto। अभी ਇਹ ਨਿਕਲੀ ਹੈ ਗੱਡੀ, ਬਹੁਤ ਖੂਬਸੂਰਤ ਗੱਡੀ ਹੈ। ਇਹ ਜੋ ਮੈਂ ਦਿਖਾਵਾਂਗਾ ਤੁਹਾਨੂੰ ਪੰਜਾਬੀ ਦੇ ਵਿੱਚ ਸਮਝਾਵਾਂਗਾ। ਉਹ ਜੋ ਉਹਦੇ ਡਿਜ਼ਾਈਨ ਫੀਚਰਸ ਹੈ ਗੱਡੀ ਦੇ ਨਾ ਕਿਤਨੀ ਬਿਹਤਰੀਨ ਹੈ। ਨਵਾਂ ਇੰਜਨ ਹੈ V12 ਦਾ, ਨਾਲ ਤਕਰੀਬਨ 6.5 ਲੀਟਰ ਇੰਜਨ ਹੈ, ਬਿਜਲੀ ਨਾਲ ਕੰਬਾਈਨ ਕਰਦਾ ਇੰਜਨ ਦੀ ਹੈ। ਨਾਲ ਇਹ ਨਵੀਂ ਫਲੈਗਸ਼ਿਪ ਮਾਡਲ ਹੈ। ਇਹ ਗੱਡੀ ਦਾ ਜੋ ਨਾਂ ਹੈ ਇਹ ਫਾਈਟਿੰਗ ਬੁੱਲ ਦੇ ਨਾਂ ਲਗਾਇਆ ਹੈ। ਇਹਨਾਂ ਪਹਿਲੇ ਇੱਕ ਜ਼ਮਾਨੇ 'ਚ ਹੁੰਦਾ ਸੀ, ਉਹਦੇ ਪਿੱਛੇ ਉਹਨਾਂ ਨਾਂ ਲਗਾ ਦਿੱਤਾ। ਇਹਦਾ ਜੋ ਅਸਲ ਮਤਲਬ ਹੈ, ਇਹਦਾ ਇਹ ਮਤਲਬ ਹੁੰਦਾ ਉਹਦੇ ਮਿਕਸਡ ਅਪ ਹੋ ਜਾਏ ਨਾ। ਹੁਣ ਇਹਦੇ ਲਈ ਲੈਂਬਰਗਿਨੀ ਕਹਿੰਦੇ ਪਏ ਹੈ ਜੋ ਬਿਜਲੀ ਦਾ ਚੱਲਦੀ ਹੈ ਨਾਲ ਇੰਜਨ ਨਾਲ ਚੱਲਦੀ ਹੈ, ਉਹਨ ਮਿਕਸ ਅਪ ਕਰਾ ਦੇ, ਉਹਨਾਂ ਦਾ ਮਤਲਬ ਇਹ ਗੱਡੀ ਲਈ ਹੈ। ਇਹ ਬਹੁਤ ਸੋਹਣੀ ਗੱਡੀ ਹੈ। ਨਾਲ ਜੋ ਇਹਦਾ ਮੇਨ ਜੋ ਚੀਜ਼ ਹੈ, ਇੱਥੋਂ ਤੁਸੀਂ ਬਾਹਰੋਂ ਦੇਖੋਗੇ ਇਹਦੇ ਕੋਲ ਬੜੀ ਐਂਗੂਲਰ ਹੈ, ਬੜੀ ਜ਼ਾਲਮ ਲੱਗਦੀ ਹੈ। ਨਾਲ ਇਹ ਲੈਂਬਰਗਿਨੀ ਦਾ ਨਾਲ ਇਹਦੇ ਕੋਲ ਥੱਲੋਂ ਤੇ ਵੱਡੀ ਲੱਗਦੀ ਹੈ। ਨਾਲ ਜੋ aerodynamics ਹਵਾ ਨਾਲ ਬੜੀ ਹੈ। ਪੁਰਾਣੇ ਜ਼ਮਾਨੇ ਕੋਲ ਨਹੀਂ ਲੈਂਬਰਗਿਨੀਜ਼ ਇਹਦੇ ਕੋਲ ਫੀਚਰ ਸੀ, ਦੇਖੋ ਨਾ ਸਾਈਡਾਂ ਕੋਲੋਂ ਅੱਗੋਂ ਪਿੱਛੋਂ ਸਾਰਾ ਲੱਗਦਾ ਹੈ ਜਿਸ ਪਹਿਲੇ ਜ਼ਮਾਨੇ ਅਲੱਗ ਅਲੱਗ ਲੈਂਬਰਗਿਨੀਆਂ ਮਿਕਸ ਕੀਤੀਆਂ ਹੈ। ਇੱਕ ਪਾਸੋਂ ਮੁਰਸਿਲਿਆਗੋ ਨਜ਼ਰ ਆਉਂਦੀ ਹੈ, ਦੂਸਰੇ ਪਾਸੇ ਐਵੈਂਟਾਡੋਰ ਜੋ ਹੁੰਦਾ ਸੀ ਉਹ ਲੱਗਦੀ ਹੈ। ਇਹਦਾ ਥੋੜ੍ਹਾ ਸਾ ਡਿਆਬਲੋ ਵੀ ਮੈਂ ਨਜ਼ਰ ਆਉਂਦਾ ਪਿਆ। ਹੁਣ ਤੁਸੀਂ ਇਹ ਪਾਸੇ ਦੇਖੋ ਨਾ, ਫਿਨਸ ਲਗਾਈਆਂ ਹੈ, ਇਹ ਜ਼ਿਗਜ਼ੈਗ ਸ਼ੇਪ ਲਗਾਇਆ ਹਵਾ ਵਾਲੇ, ਅੰਦਰੋਂ ਵੀ ਬੜਾ ਸ਼ਾਨਦਾਰ ਲੱਗਦੀ ਹੈ, ਬੜਾ ਸਫਾਈ ਨਾਲ ਬਣਾਇਆ ਹੈ। ਅੱਗੋਂ ਲੱਗਦੀ ਹੈ ਕਾਫੀ ਅਗਰੈਸਿਵ। ਉਹਨਾਂ ਵਾਈਡ ਲਾਈਟਾਂ ਲਗਾਈਆਂ ਅਸੀਂ। ਹੁਣ ਇਹ ਦੇਖੋ ਬਦਲੀਆਂ ਬਿਜਲੀਆਂ ਬੱਤੀਆਂ ਕਿਸ ਤਰ੍ਹਾਂ ਲੱਗਦੀਆਂ, ਬਹੁਤ ਮਤਲਬ ਸ਼ਾਕ ਟਾਈਪ ਲੱਗਦੀ ਹੈ। ਨਾਲ ਇਸ ਤਰ੍ਹਾਂ ਦਾ ਡਿਜ਼ਾਈਨ ਉਹਨਾਂ ਕੀਤਾ ਹੈ। ਨਾਲ ਡਿਜ਼ਾਈਨ ਜੋ ਲਾਈਨਾਂ ਗੱਡੀਆਂ ਨਾ 에ਅਰੋਡਾਇਨਾਮਿਕ ਪਿੱਛੋਂ ਆਉਂਦੀ ਹੈ। ਇਹ ਵਾਈਡ ਲਾਈਟਸ ਦਾ ਪਿੱਛੋਂ ਦੇਖ ਕੇ ਨਾ ਹੈਕਸਾਗਨ ਜੈਟ ਫਾਈਟਰ ਪਿੱਛੋਂ ਲੱਗਦਾ ਹੈ। ਹਵਾ ਅੰਦਰ ਜਾਂਦੀ ਹੈ ਇੰਜਨ ਦੇ ਅੰਦਰੋਂ। ਇਹ ਨਵਾਂ ਨਾਲ ਬਣਾਈ ਹੈ। ਇਹ ਦੇਖਿਆ ਨਾ ਅੰਦਰੋਂ ਤੁਸੀਂ ਇਹ ਵੈਂਟਸ ਹੈ ਸਾਰੇ ਹਵਾ ਦਿੰਦੇ ਹੋ ਇੰਜਨ ਨੂੰ ਕੂਲ ਕਰਨ ਲਈ। ਤੁਸੀਂ ਦੇਖੋਗੇ ਇਹ ਉੱਤੋਂ ਕੈਂਚੀ ਟਾਈਪ ਦਰਵਾਜ਼ੇ ਹੈ, ਉੱਤੇ ਖੁੱਲ੍ਹਦੇ ਹੈ। ਇਹ ਪਹਿਲੇ ਕੋਲੋਂ ਜੋ ਲੈਂਬਰਗਿਨੀ ਡਿਆਬਲੋ ਨਾਲ ਕੰਟੈਸਟ ਟਾਈਪ ਪਾਉਂਦੇ ਸੀ, ਇੱਥੋਂ ਹਵਾ ਵੀ ਇੱਥੋਂ ਆਉਂਦੀ ਹੈ ਇੰਜਨ ਨੂੰ ਦੇਣ। ਬਟਰਸ ਵੀ ਹੈ ਸਾਈਡਾਂ 'ਤੇ ਜੇ ਦੇਖੋਗੇ ਨਾ, ਬੜਾ ਸ਼ਾਨਦਾਰ ਬੜਾ ਸੋਹਣਾ ਡਿਜ਼ਾਈਨ ਕੀਤਾ ਹੈ। ਇੱਥੋਂ ਹਵਾ ਆਉਂਦੀ ਹੈ, ਇਹ ਨਵਾਂ ਫੀਚਰ ਹੈ ਗੱਡੀ ਦਾ। ਉੱਤੋਂ ਅਸੀਂ ਅੱਗੋਂ ਦੇਖੋ ਬੜੀ ਸੋਹਣੀ ਲੱਗਦੀ ਹੈ। ਨਾਲ ਇੱਕ ਪਾਸੋਂ ਨਾਲ 에ਅਰੋਡਾਇਨਾਮਿਕਸ ਕੀਤੀ ਹੈ, ਬੜੀ ਸ਼ਾਨਦਾਰ ਗੱਡੀ ਹੈ। ਅੱਜ ਕੱਲ੍ਹ ਤੁਹਾਨੂੰ ਪਤਾ ਹੈ ਗੱਡੀਆਂ ਵਾਲੇ ਹੁਣ ਇੰਜਨ ਛੋਟੇ ਬਣਾਉਂਦੇ ਪਏ ਹੈ, ਟਰਬੋ ਚਾਰਜਰ ਲਗਾ ਕੇ ਨਾ ਐਮਿਸ਼ਨਸ ਕੰਟਰੋਲ ਲਈ। ਲੇਕਿਨ ਜੋ ਲੈਂਬਰਗਿਨੀ ਹੈ ਇਹ ਵਾਲੇ ਇਹਨਾਂ ਨੇ ਰੁਕਣਾ। ਇਹਨਾਂ ਨੇ 6.5 ਦਾ ਲੀਟਰ ਇੰਜਨ V12 ਅੰਦਰ ਆਇਆ, ਨੈਚੁਰਲੀ ਐਸਪੀਰੇਟਿਡ ਹੈ। ਨਾਲ ਇਹਦੇ ਨਾਲ ਬਿਜਲੀ ਵੀ ਨਾਲ ਚੱਲਦੀ ਹੈ। ਨਾ ਤਾਂ ਜੋ ਹਾਈ ਰੈਵਸ ਹੁੰਦੇ ਹੈ 950 ਤਕਰੀਬਨ ਹਾਈ ਰੈਡ ਲਿਮਿਟ 'ਤੇ ਹੈ। ਇੰਜਨ ਉਹਨਾਂ ਪਿੱਛੇ ਰੱਖਿਆ ਹੈ, ਬਿਜਲੀ ਨਾਲ ਪਾ ਕੇ ਨਾ ਸਾਰਾ ਨਵਾਂ ਇੰਜਨ ਬਣਾਇਆ ਹੈ ਇਹਨਾਂ ਨੇ। ਜੋ ਹੈ ਗੱਡੀ ਦੀ ਖਾਸ ਖੂਬੀ ਹੈ, ਉਹਦੇ ਜੋ ਬਿਜਲੀ ਦਾ ਇੰਜਨ ਹੈ ਤੇ 3 ਮੋਟਰ ਹੈ, ਇੱਕ ਪਿੱਛੋਂ ਨਾਲ 2 ਟਾਇਰਾਂ 'ਤੇ ਲਾਏ ਹੈ, ਇੱਕ ਇੰਜਨ 'ਤੇ ਬੈਠਣਾ। ਇਹ 'ਤੇ 1000 ਹੋਰਸ ਪਾਵਰ 'ਤੇ ਹੁੰਦਾ ਹੈ ਇਹਦਾ ਪਾਵਰ। ਨਾਲ ਇਹਦੇ 'ਤੇ ਇਹ ਦੁਨੀਆ ਦੀ ਪਹਿਲੀ ਲੈਂਬਰਗਿਨੀ ਹੈ ਦਾ ਹਾਈ ਪਰਫੋਰਮੈਂਸ ਇਲੈਕਟ੍ਰਿਕ ਗੱਡੀ ਹੈ। ਨਾਲ ਇਹਨੂੰ ਕਹਿੰਦੇ HPEV ਜੋ ਕਹਿੰਦੇ ਪਏ। ਇਹ ਲੈਂਬਰਗਿਨੀ ਬਹੁਤ ਤੇਜ਼ ਚੱਲਦੀ ਹੈ, 0 to 60 ਮਾਈਲਸ ਪਰ ਆਵਰ 2.5 ਸੈਕਿੰਡਸ ਦੇ ਵਿੱਚ। ਨਾਲ 0 to 120 ਮਾਈਲਸ ਪਰ ਆਵਰ ਦੇ ਵਿੱਚ 7 ਸੈਕਿੰਡ ਦੇ ਵਿੱਚ ਪਹੁੰਚ ਜਾਂਦੀ ਹੈ। ਹੁਣ ਤੁਸੀਂ ਸੋਚੋ ਬਹੁਤ ਜਲਦੀ ਇਹ ਗੱਡੀ ਚੱਲਦੀ ਹੈ। ਇਹਦੀ ਜੋ ਟੌਪ ਸਪੀਡ ਹੈ 217 ਮਾਈਲਸ ਐਨ ਆਵਰ ਹੈ। ਨਾ ਸਾਰਾ ਜੋ ਇਹਦਾ ਰਿਜ਼ਲਟ ਹੈ ਨਾ ਇਹ ਹੈ ਇਹਦੇ ਇੰਜਨ ਲਈ। ਇੰਜਨ ਪ੍ਰੋਡਿਊਸ ਕਰਦਾ ਤਕਰੀਬਨ 813 ਹੋਰਸ ਪਾਵਰ। ਨਾ ਉਹਦਾ ਜੋ ਪੀਕ ਹੁੰਦਾ ਹੈ 900 ਰੈਵਸ ਪਰ ਮਿੰਟ 'ਤੇ ਤਕਰੀਬਨ ਆ ਜਾਂਦਾ ਨਾ। ਜੋ ਟੌਪ ਰੈਡ ਲਾਈਨ ਹੁੰਦੀ ਹੈ 900 950 ਤਕਰੀਬਨ ਰੈਵਸ ਪਰ ਮਿੰਟ ਹੋ ਜਾਂਦਾ ਹੈ। ਨੋ ਇਹ ਪਾਵਰ ਆਉਂਦਾ ਪਿਆ ਇੰਜਨ ਨਾਲ ਇਲੈਕਟ੍ਰਿਕ ਮੋਟਰ ਪਾ ਪੂ ਕੇ ਤਕਰੀਬਨ 1000 ਹੋਰਸ ਪਾਵਰ ਬਣ ਜਾਂਦਾ ਹੈ। ਅਸੀਂ ਹੁਣ ਗੱਡੀ ਦੇ ਅੰਦਰ ਦੇਖਦੇ ਹਾਂ, ਸਾਰਾ ਇਹਨਾਂ ਨਵਾਂ ਬਣਾਇਆ ਹੈ ਅੰਦਰੋਂ। ਨਾਲ ਬਹੁਤ ਇਹਨਾਂ ਨੇ ਲਕਸ਼ਰੀ ਵੀ ਬਣਾਇਆ ਹੈ, ਨਾ ਡਰਾਈਵਰ ਸਪੀਡ ਫੋਕਸਡ ਵੀ ਬਣਾਇਆ ਹੈ। ਦੇਖੋ ਤੁਸੀਂ ਸ਼ਾਨਦਾਰ ਇੰਟੀਰੀਅਰ ਸਟਿਚਿੰਗ, ਇਹਦਾ ਜੋ ਅੰਦਰ ਬਾਹਰ ਦਾ ਮਿਰਰ ਕਰਦਾ ਵਾਈ ਸ਼ੇਪ ਇੰਟੀਰੀਅਰ ਬਣਾਇਆ ਹੈ। ਫਿਰ ਡਰਾਈਵਰ ਲਈ ਬੜੀ ਆਸਾਨੀ ਨਾਲ ਹੋ ਸਕੇ। ਇਹਦੇ ਨਾਲ ਡਰਾਈਵਰ ਅਸਿਸਟੈਂਸ ਆ ਜਾਂਦਾ, ਅਡੈਪਟਿਵ ਕਰੂਜ਼ ਕੰਟਰੋਲ ਹੈ, ਲੇਨ ਡਿਪਾਰਚਰ ਕੰਟਰੋਲ ਹੈ। ਜੋ ਡਿਜ਼ਾਈਨ ਬਣਾਇਆ ਹੈ ਨਾ ਤੁਸੀਂ ਵਾਈ ਫੀਚਰਸ ਦੇਖੋਗੇ, ਇਹ ਬ੍ਰੇਕ ਦਾ ਬਟਨ ਹੈ। ਫਿਰ ਪਹਿਲੇ ਕੋਲੋਂ ਕਮ ਬਟਨ ਬਣਾਈ ਹੈ, ਇੱਕ ਸਕਰੀਨ ਉਹਨਾਂ ਹੁਣ ਬਣਾ ਲਿੱਤੀ ਹੈ। ਸਬ ਸਟੀਅਰਿੰਗ ਵੀਲ 'ਤੇ ਕਾਫੀ ਜੋ ਤੁਹਾਨੂੰ ਜ਼ਰੂਰਤ ਹੁੰਦੀ ਹੈ ਡਿਫਰੈਂਟ ਕੰਟਰੋਲਸ 'ਤੇ ਇਹ ਹੋ ਗਿਆ। ਪਹਿਲੇ ਕੋਲੋਂ ਉਹਨਾਂ ਕਾਫੀ ਬਟਨ ਸ਼ਟਨ ਹਟਾ ਦਿੱਤੇ ਹੈ। ਨਾਲ ਬੜੀ ਆਸਾਨੀ ਬਣਾਤੀ ਹੈ। ਤੁਸੀਂ ਸਟੀਅਰਿੰਗ ਵੀਲ ਦੇ ਕੋਲੋਂ ਕਾਰ ਕੇ ਆਪ ਕੰਟਰੋਲ ਚੇਂਜ ਕਰ ਸਕਦੇ। ਜੋ ਪੈਸੇਂਜਰ ਪਾਸੇ ਹੈ ਉਹ ਵੀ ਦੇਖ ਸਕਦਾ ਕਿੰਨੇ ਸਪੀਡ 'ਤੇ ਚੱਲਦੇ ਪਿਆ। ਨਵੀਂ ਸਕਰੀਨ ਉਹਨਾਂ ਲਗਾਤੀ, ਇਨਫੋਰਮੇਸ਼ਨ ਸਿਸਟਮ ਨਵਾਂ ਉਹਨਾਂ ਬਾਤ ਸਭ ਪਹਿਲੇ ਕੋਲੋਂ ਕਾਫੀ ਡਿਜੀਟਲ ਹੋ ਗਿਆ।
ਪਹਿਲੇ ਕੋਲੋਂ ਬਹੁਤ ਸ਼ਾਨਦਾਰ ਲੱਗਦਾ ਹੈ, ਮੈਨੂੰ ਬੜੀ ਪਸੰਦ ਹੈ, ਕਾਫੀ ਮਾਡਰਨ ਸਟਾਈਲਿੰਗ ਜੈਟ ਫਾਈਟਰ ਟਾਈਪ ਲੱਗਦਾ ਹੈ। ਹੁਣ ਜੋ ਗੱਡੀ ਦੇਖੀ ਜਾਏ, ਇਹ ਲੇਟੈਸਟ ਕਟਿੰਗ ਐਜ ਡਿਜ਼ਾਈਨ ਹੈ। ਹੁਣ 10 ਸਾਲ ਹੋ ਲੰਘੇਗੀ ਇਹ ਗੱਡੀ। ਸ਼ਾਨਦਾਰ ਇੰਜੀਨੀਅਰਿੰਗ ਹੈ, ਬਹੁਤ ਸੋਹਣੀ ਗੱਡੀ ਲੱਗਦੀ ਹੈ। ਨਾਲ ਸਾਰੀ ਮਿਕਸ ਕਰਕੇ ਪੁਰਾਣੀਆਂ ਲੈਂਬਰਗਿਨੀ ਡਿਜ਼ਾਈਨ ਪਾ ਪੂ ਕੇ ਨਵੀਂ ਚੀਜ਼ ਉਹਨਾਂ ਨੇ ਬਣਾਈ ਹੈ। ਹਾਈਬ੍ਰਿਡ ਪਾਵਰ ਟ੍ਰੇਨ, ਨਵਾਂ ਇੰਜਨ ਦੇ ਦੂ ਕੇ ਬਹੁਤ ਦੁਨੀਆ ਨੇ ਇਹ ਗੱਡੀ ਪਸੰਦ ਕੀਤੀ ਹੈ ਦੇਖ ਕੇ। ਨਾਲ ਮੈਨੂੰ ਬੜਾ ਇੰਤਜ਼ਾਰ ਹੈ, ਤੇ ਜਦ ਮੈਂ ਦੇਖਾਂਗਾ ਨਾਲ ਚਲਾ ਵੀ ਸਕਾਂਗੇ, ਦੇਖਾਂਗੇ, ਫਿਰ ਬਤਾएंगे। ਜੇ ਤੁਹਾਨੂੰ ਐਪੀਸੋਡ ਪਸੰਦ ਆਈ ਹੈ ਜ਼ਰੂਰ ਦੱਸਣਾ ਕਮੈਂਟਸ ਲਿਖ ਕੇ। ਜੇ ਤੁਹਾਨੂੰ ਪੰਜਾਬੀ ਪਸੰਦ ਆਈ ਹੈ, ਜੇ ਤੁਹਾਨੂੰ ਅੰਗਰੇਜ਼ੀ ਟਰਾਂਸਲੇਸ਼ਨ ਚਾਹੀਏ, ਤੁਸੀਂ ਦੂਸਰਾ ਚੈਨਲ ਵੀ ਦੇਖ ਸਕਦੇ ਹੋ। ਬਹੁਤ ਤੁਹਾਡੀ ਮਿਹਰਬਾਨੀ ਦੇਖਣ ਲਈ। ਨਾਲ ਜੇ ਤੁਸੀਂ ਇੰਜੋਏ ਕੀਤਾ ਜ਼ਰੂਰ ਸ਼ੇਅਰ ਕਰਨਾ, ਨਾ ਕਮੈਂਟਸ ਦੱਸਦੇ ਰਹਿਣਾ। ਬਹੁਤ ਤੁਹਾਡੀ ਮਿਹਰਬਾਨੀ ਦੇਖਣ ਲਈ। ਖੈਰੀਅਤ ਸੇ ਰਹਿਣਾ। ਅੱਲਾ ਹਾਫਿਜ਼। ਸਲਾਮ ਵਾਲੇकुम।